Thank you so much. ਵੈਲਕਮ। Yeah, picking not here. ਲਓ ਜੀ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਵਾਂ ਕਿ 20 ਰੁਪਏ ਟਿਕਟ ਹੈ ਇੱਕ ਬੰਦੇ ਦੀ, ਲੇਕਿਨ ਉਹਨਾਂ ਨੇ ਸਾਡਾ ਥਾਈ ਉਹਨਾਂ ਕਿਹਾ ਜੀ 200 ਰੁਪਈਆ ਇੱਕ ਬੰਦੇ ਦਾ ਲੱਗੇਗਾ। ਮੈਂ ਕਿਹਾ ਜੀ ਠੀਕ ਹੈ, ਮੈਂ ਦੇਣ ਨੂੰ ਤਿਆਰ ਸਾਂ, ਲੇਕਿਨ ਉਹਨੇ ਕਿਹਾ ਜੀ ਮੇਰੇ ਕੋਲ ਥਾਈ ਡਰਾਈਵਿੰਗ ਲਾਇਸੈਂਸ ਹੈਗਾ, ਅਤੇ ਉਹਨਾਂ ਨੇ ਕਿਹਾ ਜੀ ਤੁਸੀਂ ਇਸ ਤਰ੍ਹਾਂ ਕਰੋ ਫਿਰ ਥਾਈ ਡਰਾਈਵਿੰਗ ਲਾਇਸੈਂਸ ਪਾਓ, ਫਿਰ ਤੁਹਾਡੇ 120 ਰੁਪਏ ਲੱਗਣਗੇ ਇਨਕਲੂਡਿੰਗ ਪਾਰਕਿੰਗ ਫੀ ਅਤੇ ਐਂਟਰੀ ਫੀ ਸਾਰਾ ਕੁਛ। ਅਤੇ ਇਹ ਵੀ ਇੱਕ ਜਗ੍ਹਾ 'ਤੇ ਮੈਂ ਗਿਆ ਸੀ ਜੀ, ਉੱਥੇ 30 ਰੁਪਏ ਟਿਕਟ ਸੀ। ਅਤੇ ਉਹ ਇਵੇਂ ਕਿ ਸੋਰੀ ਉੱਥੇ 20 ਰੁਪਏ ਟਿਕਟ ਸੀ ਸ਼ਾਇਦ। ਅਤੇ ਜਦੋਂ ਉਹਨਾਂ ਸਾਨੂੰ ਦੇਖਿਆ, ਉਹਨੇ ਕਿਹਾ ਫਾਰਨਰ ਵੀ ਕਰੀ ਪਰਚਾ ਜਿਹਾ ਉਹਨੇ ਲਿਖ ਕੇ ਰੱਖਿਆ, ਅਸੀਂ ਲੈਮੀਨੇਸ਼ਨ ਕਰਾ ਕੇ ਉਹਨੇ ਕਿਹਾ ਜੀ ਫੋਰਨਰਸ ਹੋ ਅਤੇ ਫਿਰ ਤੁਹਾਨੂੰ 200 ਰੁਪਈਆ ਪਰ ਹੈਡ ਦੇਣਾ ਪਊਗਾ। 30 ਰੁਪਏ ਕਿਤੇ ਅਤੇ 200 ਰੁਪਏ ਕਿਤੇ, ਲੇਕਿਨ ਫਿਰ ਵੀ ਅਸੀਂ ਦਿੱਤੇ। ਅਤੇ ਇਹ ਆਮ ਹੈ, ਮਾਮੂਲ ਹੈ ਇੱਥੇ, ਕੋਈ ਐਸੀ ਗੱਲ ਨਹੀਂ। ਕਾਫੀ ਲੋਕ ਆ ਰਹੇ ਨੇ। ਫਾਈਨਲੀ ਅਸੀਂ ਜਗ੍ਹਾ ਜਿਹੜੀ ਉਹ ਲੱਭ ਲਈਏ, ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਇਹ ਜਗ੍ਹਾ ਜਿਹੜੀ ਹੈ ਮੈਂ ਆਪਣਾ ਗੂਗਲ ਮੈਪ ਜਿਹੜਾ ਉਹਦੇ 'ਤੇ ਮੈਂ ਪਿੰਨ ਕਰ ਲਵਾਂ। ਅਤੇ ਇਹ ਇੱਕ ਪੌਂਡ ਟਾਈਪ ਬਣਾਇਆ ਉਹਨਾਂ ਨੂੰ, ਪਤਾ ਨਹੀਂ ਗੱਡੀ ਕਿੱਥੇ ਲਾਉਣੀ ਚਾਹੀਦੀ ਹੈ ਸਾਨੂੰ। So we gonna park there or we just go straight? Okay. Half a kilometer. Okay. So a camping ground है. This is a camping ground. You can camp here also. Yeah, nice. But not that. So लो जी ਅਸੀਂ ਉੱਤੇ ਹੁਣ ਜਾ ਰਹੇ ਹਾਂ। ਦੇਖੋ ਥੈਂਕ ਯੂ। ਇਹ ਜੀ ਟਿਕਟ ਹੈ ਸਾਡੇ। I think there's one for the car parking and one for the local. You're the foreigner. Yeah. So they don't consider you as foreigner. Well, because you're of your driving license. Or I have a driving license. ਲਓ ਜੀ, ਬੜਾ ਖੂਬਸੂਰਤ ਹੈ। ਅੱਗੇ ਜਾ ਕੇ ਦੇਖਦੇ ਹਾਂ ਕੀ ਹੈ ਸਾਡੇ ਕੋਲ। ਬੜਾ ਮਜ਼ੇਦਾਰ ਹੈ। ਇੱਥੇ ਦੇ ਕੈਂਪਿੰਗ ਲਈ ਆ ਸਕਦੇ ਹੋ ਤੁਸੀਂ। Yeah, this would take quite a ways just to walk to here if we had walked over. Yeah, actually we couldn't find it. The GPS was not helping us. Khao Kiao, plant food and herbs gym. Khao Kiao. So Yeah, start here. yeah. ਇਹ ਪਤਾ ਨਹੀਂ ਇਹ ਫੌਜੀ ਨੇ ਜਾਂ ਇਹ ਉਂਝੀ ਭਰਤੀ ਹੈ ਕੀ ਹੈ, ਲੱਗਦੇ ਨੇਗੇ ਫੌਜੀ। ਇਹ ਕੋਈ ਨੈਸ਼ਨਲ ਪਾਰਕ ਵਾਲੇ ਦੇ ਮੁਲਾਜ਼ਮੇ ਨੇ। ਲਓ ਜੀ, ਇੱਥੇ ਅਸੀਂ ਸਟਾਪ ਕਰਨੇ ਆ, ਅਤੇ ਅਗਲੀ ਵੀਡੀਓ ਜਿਹੜੀ ਹੈ ਨਾ ਉਹ ਥੋੜ੍ਹੀ ਲੰਬੀ ਹੋਣ ਵਾਲੀ ਬਣੇ।